ਕੀ ਮਸਲਾ ਬਣਿਆ ਭਲਾ ਇਹਨੂੰ? ਵਾਹ ਲੈਂਦਾ ਨਾੜੀ ਖੁੱਲੇ ਫਿਰ नहीं तो पता ही मछलियां फड़ गए सेकते तेल बदलने जेड़ा ला नवी तकनीक नहीं मेरा तो बड़ा टैप है ਇੱਥੇ ਕੋਈ ਧਾਗਾ ਵੜ ਨਹੀਂ ਨਹੀਂ ਆਲਾ ਚਾਬੀ ਅੱਗੇ ਤਾਂ ਨਹੀਂ ਨਾ ਇਹਨੇ ਜਾਣਾ ਕਿ ਜਾਏਗਾ ਸਭ ਕੁਝ ਆਲਾ ਚਾਬੀ ਇਹ ਕਰਾਂ ਚਾਬੀ ਟੈਟ ਕਰੋ ਇਹਦਾ ਚਾਬੀ ਤਾਂ ਇਹ ਹੋਣ ਨਾ ਮੈਨੂੰ चलो कम सेकंड कुछ हो गया राती करना वास्ते कितना हट लो जाए तेल पानी लगता है मैनू नहीं दिखा डीजल जाएगा हल्का हल्का हाँ हट चल यार चल तू तो छड़ना ही नहीं के छोटे तेरा तेरा ਇਹਦਾ ਮਸਲਾ ਬਣਿਆ ਵਿੱਚੋਂ ਹੀ ਕੋਈ ਉੱਥੋਂ ਪੇਚਕਸ ਹੀ ਫੜ ਲਏ ਹੁੰਦੇ ਤੁਸੀਂ ਗਲਾਸ ਨਾਲ ਖੁੱਲ ਜਾਣਾ ਉਹ ਖੋਲਣਾ ਤਾਂ ਕੀ ਆਹ ਤੇ ਉਹੀ ਕਪਲਾਸ ਨਾਲ ਖੁੱਲ ਜਾਣਾ देसी मैकेनिक ले आना ਛੱਡ ਦੇ ਨੂੰ ਹੱਥ ਚ ਜਦੋਂ ਆਖਾਂਗੇ ਉਦੋਂ ਸੁੱਟੀ ਚੱਲ ਮਾਮਾ ਸਾਡਾ ਪੁੱਠਾ ਕਰ ਛੱਡ